बिस्मिल्लाहिर्रहमानिर्रहीम। अस्सलाम वालेकुम वीवर्स। मौजूद वीवर्स, एक और बुजुर्ग गोट फार्मर के पास मौजूद हूँ जिन्होंने सारी उम्र गोट फार्मिंग की, नहायत ही तजर्बाकार हैं और गोट फार्मिंग से बहुत ज़्यादा मुतमिन हैं। इनसे करेंगे गुफ्तगू और जानेंगे इनका तजर्बा और गोट फार्मिंग के हवाले से नहायत ही मालूमाती बातें आपके साथ शेयर करेंगे। आपसे करता हूँ रिक्वेस्ट, वीडियो को लास्ट तक देख के इंशाल्लाह आपको सीखने को बहुत कुछ मिलेगा। तो चलें इस फार्मर से करते हैं गुफ्तगू। अस्सलाम वालेकुम। वालेकुम अस्सलाम। सर की हाल है आपदा? ठीक है जी। सर आपदा ना की जे? यकूब साहब, इलाका केड़ा जे? आहोई काम दो लोग। अच्छा यकूब साहब, ए दसो कि बकरियां दा काम किन्ने सालों तो करदे पे हो? सारी उम्र दे। सारी उम्र यही काम कीता है ते सारी उम्र किंज दी रही है? बस ठीक ही रोजी अल्लाह दे रहा। खुश हो इस काम ते? बड़ा। अच्छा जदों आगाज़ कीता सी किन्नियां बकरियां तो कीता सी ते अज किन्नियां बकरियां जे? मैं तो एक तो शुरू होया हजे। एक तो शुरू होए जे? हाँ जी, शौकिया तौर ले। शौकिया तौर ते फिर काम चंगा लगा ते वधांदे गए। हाँ। अच्छा केड़ी नस्ल दी बकरी शौकिया तौर ते लई है जे? देसी। देसी। अज तुहाडे कोल केड़ी नस्ल दीयां बकरियां ने? अजकल साढ़े को टैडी दोगलियां। टैडी दोगलियां। टैडी च प्रॉफिट ज़्यादा है। अच्छा टैडी दे प्रॉफिट किस तरह ज़्यादा है? दो बारी साल च 2 बारी साल में सुनती है। अच्छा बुजुर्गो, लोग कहते हैं कि बकरियां का कारोबार बड़ा रिस्की है, बाज़ दफ़ा बकरियां का नुकसान बड़ा होता है। तुसी दसो सारी उम्र का तजर्बा है, नुकसान क्यों होता है? बगौरी तो दवा शवा नहीं करते। ठीक है, सानू कोई ऐसी ये मसाइल या बीमारियां दसो जिदी वजह ना बकरियां नुकसान होता है? बीमारी जी ठंड की वजह तो हो सकती है, ठंड लग सकती है। ठीक है, असीं अक्सर सुनिया कि ठंड में जा बड़े मरते हैं। हाँ जी। ठीक है, हाँ। तो ठंड का हल की जे? ठंड का हल पैनीवर्ट का टीका। पैनीवर्ट का टीका ते जेहड़े इन्हां दे जा ने उन्हां नूं भी टीका लगेगा? नहीं, बकरी नहीं चाहिए। बकरी नहीं चाहिए। फिर जा नूं बुजुर्गो ठंड विच किंज बचाईदा, वो भी कोई तरीका दसो। ओ दुध पियाओ बकरी दा ते गुड़ खिलाओ जा। हाँ, रज के दुध पियाओ। हाँ। ते गुड़ किन्ना क खवाना जा नूं? जिन्ना क जा हुंदा। जिन्ना क जा हुंदा मतलब हाँ, कोई मुट्ठी भर किन्ना को दसो ना। दरेक दा दुरको ना जिन्ना क हुंदा। अच्छा इन्ना क देना है। ठीक है बुजुर्गो, अज तक सारी जिंदगी का तुहाडा तजर्बा दसो कि बकरियां नूं किहड़ियां बीमारियों का सामना करना पैंदा है ते उन्हां दा इलाज तुसीं किंज करदे रहे हो? बकरियां नूं एक गिल्लड़ दी शिकायत हुंदी। अच्छा हाँ जी। एक ठंड दा नुक्श हुंदा जी। ते ओ गिल्लड़ है, एक यारबाद दी शक्ल च हुंदा जी। तो उन्होंने दवाई देनी चाहिए है। वो जी तुहानूं दस्सिया सी अगे कि नीलजैन। अच्छा हाँ। वो नीलजैन कितनी देर तो बाद देनी चाहिए है? 6 महीने बाद। अच्छा नीलजैन देने का तरीका की है? दुध च मिला के जी ते पट्ठे बकरी ने खाधे हो। खाधे होन खाली पेट ना है? हाँ। ते पट्ठे किन्ने क खाधे होन, रज के या हिसाब दे? दरम्याने। ते किहड़ा टाइम बेहतर रहता नीलजैन पियान दा? पिछला टाइम। पिछला टाइम। हाँ। ठीक है, तो ये अलावा कि कोई बीमारी जे? ठंड भी तुसीं दस्सिया इलाज, नीलजैन दा पेट की सफाई वास्ते दस्सिया, होर भी कोई मसला हुंदा है? तीसरी बीमारी पेट दर्द पै जाती है। हाँ। पीड़ पै जाती है। ठीक। पंजाबी च पीड़ पै जाती है जी, पेट में दर्द। हाँ। उन्होंने चाहिए दुध गर्म जी ते मिठा सोडा ते गुड़। एक किन्नी मिकदार भी देना मतलब एक जानवर नूं? मतलब जेड़ा ना मिठा सोडा जी, एक पत्ता जी ते गुड़ छटाकी जाती होए। ठीक है। अच्छा ए भी सर दसो कि जिन्नियां भी पाकिस्तान दे विच बकरियां ने बेशुमार किस्मां ने, बेहतरीन किस्म तुहाडे नज़दीक किहड़ी है? बेहतरीन नस्ल देसी है, बाकी हुण लोग लैंदे ने प्रॉफिट नूं। जी प्रॉफिट नूं, ते प्रॉफिट किहदे विच है बहुता? टैडी। टैडी च? ये बच्चे ज़्यादा कर दी। ठीक है। अच्छा टैडी बकरियां दा प्रॉपर फार्म सानू कोई नहीं मिलिया, अगर कोई बंदा टैडी बकरियां खरीदना चाहे तो उन्होंने कित्थों खरीदनियां चाहिए ने? मंडियां शंडियां चो जां पिंडां चो फिर तुर के। पिंडां दे कोई मशहूर पिंडां दे नाम दसो कि पाकिस्तान तो लोग तुहानूं वेखदे पे ने, वो टैडी बकरियां खरीदना चाहते हैं, उन्होंने पाकिस्तान के किहड़े पिंडां या इलाकों में फिरना चाहिए? वो मेरा ख्याल है कि इस गल के मुतलक मैं नहीं जानता, किसी होरी बंदे को पूछ लियो जिधर ज़्यादा तौर लोग माल रखते हो। ठीक है। साढ़े इलाके में माल घट लोग रखते हैं। ठीक है। अच्छा कदे हिसाब कढ़िया जे कि एक बकरी ते तुहाडा रोज़ का खर्चा किन्ना क आ जांदा है? खर्चा इन्हां दा बिल्कुल मामूली है। बिल्कुल मामूली है, यानी कि चराई करते हो? हाँ। अच्छा चराई किन्ने टाइम करते हो दिहाड़ी विच इन्हां नूं? ये 10 लाओ तुसीं कि किलो दाने आंदा जिन्ना जिन्नी कीमत दे किलो दाने होंदे ने इन्ना खर्चा है। इन्ना खर्चा है।
ਇਹ ਦੱਸੋ ਕਿ ਇਹਨਾਂ ਵਾਸਤੇ ਘਰ ਵਿੱਚ ਕੋਈ ਮੁਨਾਸਬ ਪ੍ਰੋਪਰ ਸ਼ੈੱਡ ਵੀ ਬਣਾਇਆ ਜੇ ਕਿ ਜਾਂ ਉਂਝ ਹੀ ਕੋਈ ਹਵੇਲੀ ਸ਼ੇਲੀ ਬਣਾਈ ਜੇ? ਅਸੀਂ ਬਸ ਅੰਦਰ ਡੱਕ ਲਈ। ਅੱਛਾ, ਕਿੰਨੇ ਜਾਨਵਰ ਨੇ ਤੁਹਾਡੇ ਕੋਲ ਇਸ ਟਾਈਮ? ਮੇਰੇ ਕੋਲ ਥੋੜੇ ਨੇ, ਕੋਈ 8-9 ਜਾਂ 8-9 ਨੇ। ਤੇ ਅਗਰ ਕੋਈ ਬੰਦਾ 50 ਬੱਕਰੀਆਂ ਰੱਖੇ ਤੇ 50 ਬੱਕਰੀਆਂ ਨੂੰ ਸੰਭਾਲਣ ਵਾਸਤੇ ਕਿੰਨੇ ਕੁ ਬੰਦਿਆਂ ਦਾ ਚਾਹੀਦੇ ਨੇ? 2 ਬੜੇ। 2 ਬੰਦੇ ਬੜੇ ਨੇ, ਠੀਕ ਹੈ। ਤੇ ਇਹਨਾਂ ਨੂੰ ਐਸੀਆਂ ਬਾਹਰ ਜਦੋਂ ਚਰਾਈ ਕੀਤੀ ਜਾਂਦੀ ਹੈ ਇਹਨਾਂ ਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕੋਈ ਐਸੀ ਚੀਜ਼ ਨਾ ਖਾ ਲੈਣ ਕਿ ਇਹਨਾਂ ਦਾ ਨੁਕਸਾਨ ਹੋ ਜਾਏ? ਬਾਹਰ ਕੋਈ ਹੁੰਦੀਆਂ ਨੇ ਖਤਰਨਾਕ ਚੀਜ਼ਾਂ? ਹਾਂਜੀ। ਕਿਹੜੀਆਂ ਚੀਜ਼ਾਂ ਨੇ, ਕੋਈ ਨਿਸ਼ਾਨਦੇਹੀ ਕਰੋ। ਉਹ ਖਤਰਨਾਕ ਚੀਜ਼ ਇਹਨਾਂ ਵਾਸਤੇ ਸਿਰਫ ਨੜੂ ਘਾਹ ਹੈ, ਹੋਰ ਕੋਈ। ਨੜੂ ਘਾਹ ਨੂੰ ਬਚਾਉਣਾ ਚਾਹੀਦਾ? ਹਾਂ। ਅੱਛਾ, ਨੜੂ ਘਾਹ ਇੱਥੇ ਕੋਈ ਹੈ ਜਿਹੜਾ ਤੁਸੀਂ ਸਾਨੂੰ ਵਿਖਾ ਸਕੋ ਇੱਕ ਤੇ ਆ ਤਾਂ ਕਿ ਲੋਕ? ਇੱਕ ਤੇ ਆ ਘਾਹ ਜੇ ਨਾ, ਇਹ ਵੀ ਘਾਹ ਨਹੀਂ ਖਾਣਾ ਚਾਹੀਦਾ? ਇਹਦਾ ਕੋਈ ਖਤਰਾ ਨਹੀਂ। ਇਹਦਾ ਕੋਈ ਖਤਰਾ ਨਹੀਂ, ਠੀਕ ਹੈ। ਨੜੂ ਵੇ ਉਹ ਛਪੜੀ 'ਚ ਹੋਏਗਾ, ਠੀਕ ਹੈ, ਉਹਦੇ ਕੋਲ ਬਚਾਉਣਾ ਹੈ। ਜਾਂ ਪੁੱਛਣ ਨੜੂ ਥੋੜਾ ਲੈ ਕੇ ਮੇਰਾ ਬੱਚਾ। ਤੇ ਵੀਵਰਸ ਅਸੀਂ ਥੋੜਾ ਜਿਹਾ ਯੂਨੀਕ ਵੀਡੀਓ ਬਣਾਉਣਾ ਚਾਹੁੰਦੇ ਹਾਂ, ਤੁਹਾਨੂੰ ਨੜੂ ਵਿਖਾਵਾਂਗੇ। ਇਹ ਬਜ਼ੁਰਗ ਸਾਡੇ ਨੇ ਸਾਰੀ ਉਮਰ ਦਾ ਤਜਰਬਾ, ਇਹ ਕਹਿੰਦੇ ਪਏ ਨੇ ਕਿ ਚੰਦ ਚੀਜ਼ਾਂ ਐਸੀਆਂ ਨੇ ਜਿਹਨਾਂ ਕੋਲ ਬਚਾਉਣਾ ਚਾਹੀਦਾ ਹੈ। ਅੱਛਾ, ਨੜੂ ਦੇ ਇਲਾਵਾ ਹੋਰ ਕਿਹੜੀ ਕੋਈ ਚੀਜ਼ ਜੇ? ਹੋਰ ਭੈੜੀ ਚੀਜ਼ ਕੋਈ ਨਹੀਂ, ਬਾਕੀ ਖਾਂਦੇ ਜਾਣ। ਖਾਂਦੇ। ਅੱਛਾ, ਪੱਤਰ ਹਰ ਤਰ੍ਹਾਂ ਦੇ ਦਰਖਤ ਦੇ ਪਾਣੇ ਚਾਹੀਦੇ ਇਹਨਾਂ ਨੂੰ? ਪੱਤਰ ਪੱਠਿਆਂ ਨਾਲੋਂ ਪੱਤਰ ਅੱਛੇ ਨੇ ਇਹਨਾਂ ਦੇ। ਅੱਛਾ, ਮੈਂ ਸੁਣਿਆ ਬਾਅਦ ਜਦੋਂ ਪੱਤਰ ਨਿਕਲਦੇ ਹੁੰਦੇ ਨੇ ਉਦੋਂ ਨਹੀਂ ਪਾਣੇ ਚਾਹੀਦੇ? ਪੁੰਗਰ ਦੇ ਜਿਹੜੇ ਪੱਤੇ ਨੇ ਉਹ ਵੀ ਪਾਣੇ ਚਾਹੀਦੇ ਨੇ? ਅਰੇ ਜਿਹੜੀ ਦਰੇਕ ਹੈ ਨਾ, ਜੀ ਜੀ, ਦਰੇਕ। ਪੁੰਗਰ ਦਰੇਕ ਹੈ ਜੀ, ਹਾਂ, ਉਹ ਠੀਕ ਨਹੀਂ ਇਹਨਾਂ ਵਾਸਤੇ। ਇਹ ਨੜੂਆਂ ਦੇ ਪਏ? ਇਹ ਨੜੂ, ਇਹਦੇ ਕੋਲ ਬਚਾਉਣਾ ਚਾਹੀਦਾ? ਇਹ ਦੋਏ ਘਾਹ ਤੁਸੀਂ ਕੋਲ ਰੱਖ ਲਓ। ਅੱਛਾ, ਇਹ ਘਾਹ ਠੀਕ ਹੈ ਤੇ ਇਹ ਜਿਹੜਾ ਘਾਹ ਹੈ ਨਾ ਇਹ ਵੀ ਠੀਕ ਹੈ ਜੇ, ਮਗਰ ਨਾਲ ਦਵਾਈ ਮਿਲਦੀ ਰਹੇ ਕੋਈ, ਉਹ ਜਿਹੜੀ ਤੁਹਾਨੂੰ ਦੱਸੀ। ਅੱਛਾ, ਇਹ ਘਾਹ ਫਰਜ਼ ਕਰੋ ਕੋ ਖਾਏਗੀ ਬੱਕਰੀ ਤਾਂ ਉਹਨੂੰ ਕੀ ਨੁਕਸਾਨ ਹੋਏਗਾ? ਮਿੱਠਾ ਯਾਰ, ਮਿੱਠਾ ਜ਼ਹਿਰ। ਹਾਂ, ਗਿੱਲੜ ਦੀ ਸ਼ਿਕਾਇਤ। ਤੇ ਮਿੱਠਾ ਜ਼ਹਿਰ ਬਚਾਉਣ ਤੋਂ ਦਵਾਈ ਵੀ ਦੱਸੋ ਕਿਹੜੀ ਦਿੰਦੇ ਰਹਿਣਾ ਚਾਹੀਦੀ ਹੈ? ਲਿਆ ਵਾਲ ਕੇ ਪੁੱਤਰ, ਮੈਂ ਅੱਗੇ ਦੱਸੀ ਹੈ ਨੀਲ ਜੈਨ। ਨੀਲ ਜੈਨ ਬਿਹਤਰੀਨ ਹੱਲ ਹੈ, ਠੀਕ। ਅੱਛਾ ਬਜ਼ੁਰਗੋ, ਜਦੋਂ ਬੱਕਰੀ ਸੂਣ ਵਾਲੀ ਹੁੰਦੀ ਹੈ, ਉਹਨੇ ਸੂਣਾ ਹੁੰਦਾ ਹੈ, ਤੇ ਉਹਨੂੰ ਕਿਹੜੀ ਕੋਈ ਐਸੀ ਖੁਰਾਕ ਦੇਣੀ ਚਾਹੀਦੀ ਹੈ ਕਿ ਸੂਣ ਵਿੱਚ ਈਜ਼ੀ ਰਹੇ? ਹਾਂ, ਆਮ ਤੌਰ 'ਤੇ ਜਾਨਵਰ ਮਾੜੇ ਹੁੰਦੇ ਨੇ ਨਾ ਸਾਡੇ, ਤੇ ਸੂਣ 'ਤੇ ਆ ਗਏ ਹੁੰਦੇ ਨੇ, ਤੇ ਫਿਰ ਉਹਨਾਂ ਨੂੰ ਲੋਕ ਜਿਵੇਂ ਮੱਝਾਂ ਨੂੰ ਘਿਓ ਸ਼ੋ ਦਿੰਦੇ ਨੇ, ਇਹਨਾਂ ਨੂੰ ਵੀ ਕੋਈ ਚੀਜ਼ ਦੇਈਦਾ? ਇਹਨਾਂ ਨੂੰ ਤੇਲ ਦੇ ਛੱਡਣਾ ਚਾਹੀਦਾ। ਤੇਲ ਦੇ ਛੱਡਣਾ ਚਾਹੀਦਾ? ਕਿੰਨਾ ਕੁ ਤੇਲ ਦੇ ਛੱਡਣਾ ਚਾਹੀਦਾ? ਇੱਕ ਬੱਕਰੀ ਨੂੰ ਚਾਹੀਦਾ ਕੋਈ ਪਾਕ ਸਾਰਾ 2 ਡੰਗ। ਠੀਕ ਹੈ। ਅੱਛਾ ਬਜ਼ੁਰਗੋ, ਜਦੋਂ ਬੱਕਰੀ ਬੋਲਦੀ ਹੈ ਤੇ ਕਿੰਜ ਪਤਾ ਲੱਗਦਾ ਕਿ ਬੱਕਰੀ ਬੋਲ ਪਈ ਹੈ? ਬੱਕਰੀ ਰੱਖਣ ਵਾਲਿਆਂ ਨੂੰ ਪਤਾ ਹੁੰਦਾ ਜੀ। ਬਾਕੀ ਬੱਕਰੀਆਂ ਜੇ ਲੇਲਾ ਹੋਏ ਤੇ ਆਪੇ ਹੀ ਮਿਲਾਪ ਹੋ। ਲੇਲਾ ਬਿਲਕੁਲ ਆਪ ਹੀ ਕਰ ਲੈਂਦਾ ਹੈ। ਉਂਝ ਕੋਈ ਬੱਕਰੀ ਦੀ ਨਿਸ਼ਾਨੀ ਦੱਸੋ ਕਿ ਲੇਲਾ ਨਾ ਕੋਲ ਹੋਏ, ਖੁਦਾ ਨਾ ਖਾਸਤਾ, ਤੇ ਫਿਰ ਬੰਦੇ ਨੂੰ ਕਿੰਜ ਪਤਾ ਲੱਗੇਗਾ ਕਿ ਬੱਕਰੀ ਠਾ ਵਿੱਚ ਹੈ? ਆ ਜੀ, ਇਹਨਾਂ ਦੀ ਜ਼ੁਬਾਨ ਤੇ ਹੈ ਨਹੀਂ। ਅੱਛਾ, ਬਾਕੀ ਇਹ ਖਸਮ ਨੂੰ ਦੱਸਦੇ ਨੇ ਮਿਆਕ ਮਿਉ ਕੇ ਆਵਾਜ਼ ਕੱਢ ਕੇ। ਹਾਂ, ਯਾਨੀ ਕਿ ਜਿਹੜਾ ਇਹਨਾਂ ਦਾ ਓਨਰ ਹੈ, ਮਾਲਕ ਹੈ, ਉਹਨੂੰ ਪਤਾ ਲੱਗ ਜਾਂਦਾ ਕਿਸੇ ਨਾ ਕਿਸੇ ਵਾਏ ਵਿੱਚ। ਉਹ ਫਿਰ ਹਿਸਾਬ ਲਾਉਂਦਾ ਕਿ ਬੱਕਰੀ ਕਿਉਂ ਮਿਆਕ। ਅੱਛਾ, ਬੱਕਰੀ ਰੱਖਣ ਵਿੱਚ ਵੱਧ ਫਾਇਦਾ ਜਾਂ ਬੱਕਰਾ ਰੱਖਣ ਵਿੱਚ ਵੱਧ ਫਾਇਦਾ? ਮੈਂ ਤੇ ਇਹ ਆਖਾਂਗਾ ਜਿਹਨੂੰ ਅੱਲਾਹ ਤਾਲਾ ਵਧਾਏ, ਹਾਂ, ਤੇ ਬਾਕੀ ਬੱਕਰੀ ਦੇ ਮਗਰ ਜੋੜਾ ਹੋਏ ਨਾ, ਹਾਂ, ਤੋ ਇੱਕ ਬੱਕਰੇ ਨੂੰ ਜ਼ਾਹਰ 3 ਥਾਂ ਮਾਲ ਹੁੰਦਾ ਵੱਧ ਹੋ ਜਾਂਦਾ। ਅੱਛਾ, ਇੱਕ ਫਾਰਮਰ ਨੇ ਕਿਹਾ ਸੀ ਕਿ ਟੈਡੀ ਬੱਕਰੀਆਂ ਲੋਕ ਬੜੇ ਸ਼ੌਕ ਨਾਲ ਰੱਖਦੇ ਨੇ, ਲੇਕਿਨ ਟੈਡੀ ਬੱਕਰੀਆਂ ਥੱਲੇ ਦੁੱਧ ਘੱਟ ਹੁੰਦਾ ਹੈ, ਆਪਣੇ ਜਾਵਾਂ ਨੂੰ ਸਹੀ ਪਾਲ ਨਹੀਂ ਸਕਦੇ। ਇਵੇਂ ਹੀ ਗੱਲ ਹੈ। ਤੇ ਉਹਦਾ ਫਿਰ ਹੱਲ ਕੀ ਜੇ? ਉਹਦੀ ਸੇਵਾ ਮਤਲਬ ਜਾਹ ਦੀ ਕਿੰਜ ਕਰਾਂਗੇ ਕਿ ਜਾਂ ਦੁੱਧ ਵਧਾਉਣ ਵਾਸਤੇ ਉਹਨੂੰ ਕੋਈ ਜ਼ੋਰ ਲਾਂਗੇ? ਉਹਨੂੰ ਜੀ ਤੁਸੀਂ ਜਿਹੜੇ ਚਣੇ ਆਂਦੇ ਨੇ, ਚਣੇ, ਹਾਂ ਹਾਂ, ਚਣੇ, ਚੌਲ, ਕਣਕ, ਠੀਕ, ਇਹ 3 ਆਈਟਮਾਂ ਮਿਲਾ ਕੇ ਜੀ, ਅਗਰ ਬੱਕਰੀ ਥੋੜਾ ਵੀ ਦੇਗੀ ਦੁੱਧ ਤੇ ਤਾਕਤਵਰ ਤੇ ਹੋਏਗਾ। ਵੈਰੀ ਗੁੱਡ, ਓਕੇ। ਅੱਛਾ ਸਰ, ਇਹ ਵੀ ਦੱਸੋ ਕਿ ਮੈਂ ਬਹੁਤ ਪੁਰਾਣਾ ਬੰਦਾ ਮੈਂ, ਬੜੀਆਂ ਸੋਹਣੀਆਂ ਗੱਲਾਂ ਜੋ ਬੱਕਰੀ ਬੱਚਾ ਦਿੰਦੀ ਹੈ ਤੇ ਬੱਕਰੀ ਦਾ ਬੱਚਾ ਅੱਗੂ ਬੱਕਰੀ ਕਦੋਂ ਬਣਦਾ ਹੈ, ਅੱਗੂ ਗਰਮ ਕਿਦੋਂ ਹੁੰਦਾ ਜਾਂ ਅੱਗੂ ਜੋ ਮਾਂ ਬਣਦੀ ਉਮਰ ਹੈ ਕਿੰਨੇ ਕੁ ਮਹੀਨਿਆਂ ਬਾਅਦ ਤਿਆਰ ਹੁੰਦੀ ਹੈ? ਬੱਕਰੀ ਤੇ ਸੂ ਪੈਣਾ ਢਾਡੀ। ਅੱਛਾ, ਤੇ 2 ਮਹੀਨਿਆਂ ਬਾਅਦ ਫਿਰ ਅੱਗੋਂ ਨਵੇਂ ਦੁੱਧ ਹੋ ਜਾਂਦੇ। ਤੇ ਉਹਦਾ ਬੱਚਾ ਅੱਗੂ ਤਿਆਰ ਹੋ ਕੇ ਬੱਕਰੀ ਕਿੰਨੀ ਦੇਰ ਬਾਅਦ ਬਣਦਾ ਹੈ? ਉਹਨੂੰ ਦੁੱਧ ਮਿਲੇ ਨਾ ਅਗਰ ਸੇਵਾ ਹੋਏ, ਹਾਂ, ਤਾਂ ਵੀ 6 ਮਹੀਨਿਆਂ ਬਾਅਦ ਬੱਕਰੀ ਬਣਾਉਣ ਜੋਗਾ। ਅੱਛਾ, ਟੈਡੀ ਬੱਕਰੀ ਦੀ ਜਿਹੜਾ ਬੱਚਾ ਹੈ ਉਹ ਵੀ ਅੱਗੂ ਬੱਕਰੀ 6 ਮਹੀਨੇ ਬਾਅਦ ਬਣ ਜਾਂਦੀ ਹੈ ਅਗਰ ਚੰਗੀ ਟੈਲ ਹੋਏ। ਤੇ ਇਹਦਾ ਜਿਹੜਾ ਲੇਲਾ ਬੱਕਰਾ ਉਹ ਕਿੰਨੀ ਦੇਰ ਬਾਅਦ ਤਿਆਰ ਹੁੰਦਾ ਜੇ? ਇਹਦੇ ਹੁਣ ਉਹ ਜਦੋਂ ਮਤਲਬ 1.25 ਸਾਲ ਦਾ ਜਾਂ 1.5 ਦਾ ਦੋਂਦਾ ਲੱਗਦਾ ਜੀ ਜੀ, ਤੇ ਫਿਰ ਉਹ ਵਿਕਦਾ ਕੁਰਬਾਨੀ ਦਾ। ਬਿਲਕੁਲ ਇੰਜੀ ਗੱਲ ਹੈ। ਤੇ ਮੋੜ ਪੁੱਤਰ ਦੀ ਇਹ ਟੈਡੀ ਬੱਕਰੀਆਂ ਆਮ ਤੌਰ ਤੇ ਬੱਚੇ ਤੁਹਾਡੇ ਤਜਰਬੇ ਵਿੱਚ ਕੀ ਆਇਆ ਕਿ ਕਿੰਨੇ ਕਿੰਨੇ ਦਿੰਦੀਆਂ ਨੇ? ਕਈ ਤਾਂ 3-3 ਵੀ ਦਿੰਦੀਆਂ ਜੇ ਜੀ। ਉਂਝ ਮੇਰੇ ਹਿਸਾਬ ਦੇ ਵਿੱਚ 2 ਬਿਹਤਰ ਰਹਿੰਦੇ ਨੇ। 2 ਬਿਹਤਰ ਆਉਂਦੇ ਨੇ, ਉਹਨਾਂ ਨੂੰ ਸਾਹਮਣਾ ਆਸਾਨ ਹੁੰਦਾ ਹੈ। 2 ਹੀ ਥਾਣ ਹੁੰਦੇ ਨੇ ਬੱਕਰੀ ਦੇ ਜੀ। ਅਸੂਲ ਦੀ ਗੱਲ ਇੱਕ ਤੇ ਮਿਲ ਜੇ ਉਹਨਾਂ ਨੂੰ। ਹਾਂ ਬਜ਼ੁਰਗੋ, ਇੱਕ ਬੰਦਾ ਕੋਈ ਕਾਰੋਬਾਰ ਨਹੀਂ ਕਰਦਾ, ਉਹ ਬੱਕਰੀਆਂ ਰੱਖ ਕੇ ਆਪਣਾ ਘਰ ਚਲਾਉਣਾ ਚਾਹੁੰਦਾ ਹੈ। ਤੁਸੀਂ ਉਹਨੂੰ ਮੱਤ ਕੀ ਦੋਗੇ ਕਿ ਕਿੰਨੀਆਂ ਕਿ ਫਿਰ ਉਹਨੂੰ ਬੱਕਰੀਆਂ ਰੱਖਣੀਆਂ ਚਾਹੀਦੀਆਂ ਨੇ? ਉਹਦਾ ਘਰ ਵੀ ਚੱਲਦਾ ਰਹੇ ਤੇ ਹੋਰ ਕੋਈ ਕੰਮ ਨਹੀਂ ਕਰੇਗਾ, ਸਿਰਫ ਬੱਕਰੀਆਂ ਦਾ ਕੰਮ ਕਰਨਾ ਚਾਹੁੰਦਾ ਫੁੱਲ ਟਾਈਮ, ਤੇ ਕੀ ਖਿਆਲ ਹੈ ਉਹਨੂੰ 50, 100, 20, 30 ਕਿੰਨੀਆਂ ਕੁ ਰੱਖਣੀਆਂ ਚਾਹੀਦੀਆਂ ਨੇ? 10 ਵੀ ਬੜੀਆਂ ਨੇ। 10 ਅਗਰ ਰੱਖੇਗਾ ਨਾ ਤਾਂ ਇੱਕ ਵਾਰੀ ਸੋਣ ਦੀਆਂ ਤੇ 20 ਬੱਚੇ ਦੇ। ਵੈਰੀ ਗੁੱਡ।
ਹਾਂਜੀ 6 ਮਹੀਨਿਆਂ ਬਾਅਦ ਫਿਰ ਵੀ ਦੇ ਛੱਡਦੀਆਂ। ਤੁਹਾਡਾ ਖਿਆਲ ਹੈ ਕਿ 10 ਬੱਕਰੀਆਂ ਨਾਲ ਘਰ ਬੰਦਾ ਚਲਾ ਸਕਦਾ ਹੈ? ਅੱਛਾ, ਕੰਮ ਕਿਸ ਤਰ੍ਹਾਂ ਦਾ ਔਖਾ ਹੈ ਸੌਖਾ ਹੈ? ਕੰਮ ਜੇ ਤੇ ਪੱਠਿਆਂ ਦਾ ਇੰਤਜ਼ਾਮ ਬੰਦਾ ਰੱਖੇ ਨਾ ਫਿਰ ਸੌਖਾ ਹੈ। ਤੁਸੀਂ ਕਦੇ ਚਾਰਾ ਰਾਹ ਜਾਣ ਵਾਸਤੇ? ਇਹ ਅਸੀਂ ਤੇ ਸਿਰਫ ਬਾਹਰ ਹੀ ਚਾਰਨੇ ਆ ਨਾ, ਫ੍ਰੀ ਵਿੱਚ ਹੀ ਜਾਂ ਭੁੱਖੀਆਂ ਰਹਿਣ ਤੇ ਡਿਊਟੀ ਪੂਰੀ ਕਰਨੀ, ਡਿਊਟੀ ਪੂਰੀ ਕਰੇ। ਅੱਛਾ, ਪੱਠੇ ਬੀਜਣੇ ਚਾਹੀਦੇ ਨੇ ਮਾਲ। ਸਾਰੀ ਦੁਨੀਆ ਤੋਂ ਲੋਕ ਤੁਹਾਨੂੰ ਵੇਖਦੇ ਪਏ ਨੇ, ਉਹ ਬੱਕਰੀਆਂ ਦਾ ਕੰਮ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਕੀ ਮਸ਼ਵਰਾ ਦੇਣਾ ਪਸੰਦ ਕਰੋਗੇ? ਮੈਂ ਹੋਈ ਮਸ਼ਵਰਾ ਦੇਣਾ ਕਿ ਉਹਨਾਂ ਦਾ ਪੱਠਿਆਂ ਦਾ ਵੀ ਇੰਤਜ਼ਾਮ ਹੋਣਾ ਚਾਹੀਦਾ ਹੈ ਤੇ ਬਾਕੀ ਚੰਗਾ ਕੰਮ ਹੈ ਤੇ ਦਾਣਾ ਫੱਕਾ ਵੀ ਹੋਣਾ ਚਾਹੀਦਾ। ਇੱਕ ਮੌਕਿਆ ਪੱਠੇ ਬਾਰਿਸ਼ ਵੱਢਣ ਹੀ ਨਹੀਂ ਦਿੰਦੀ। ਹਾਂ ਬਿਲਕੁਲ, ਤੇ ਫਿਰ ਬੰਦਾ ਘਰੋਂ ਦਾਣੇ ਪਾ ਲੇ। ਠੀਕ ਹੈ। ਬੜੀਆਂ ਸੋਹਣੀਆਂ ਸਾਫ਼ ਸੁਥਰੀਆਂ ਗੱਲਾਂ ਕੀਤੀਆਂ ਜੀ। ਅੱਲਾਹ ਤਾਲਾ ਤੁਹਾਨੂੰ ਜਜ਼ਾਏ ਖੈਰ ਦੇ, ਤੁਹਾਡੀ ਵਾਹਵਾ ਸਾਰੀ ਮਿਹਰਬਾਨੀ। ਹਾਂਜੀ, ਤੇ ਮੈਂ ਸਾਰੀਆਂ ਇਨਸ਼ਾਅੱਲਾ ਹੁਣ ਤੇ ਪੁੱਛਦਾ ਛੜੀਆਂ। ਮਿਹਰਬਾਨੀ।